عليه وعلى آبائه في هذه الساعة وفي كل ساعة من ساعات الليل والنهار وليا وحافظا وقائدا وناصرا ودليلا وعينا. اطاعت اس کے نحو اور زکات و ان و تمتعہ فیہا طویلا. یا رب محمد و آل محمد صلی علی محمد و آل محمد و جل فرجا قائم آل محمد. بادشاہ دی جلدہ مندو سلامتی واسطے صلوات پڑھو. خدا دا واسطے نے جڑے اندر بیٹھے ہوئے تو سن اتنا آب آؤ گے قدیمی بارگاہ ہے قدیمی عزداری ہے تھوڑا جا ماحول بن ویسی مجلس دا. مہربانی کرو بھائی جان اٹھیو اتنا والا ہو. متر کرو زبانہ کو نال صلوات دے سارے موالی. ایک دعا ہے وارث تا جلدی ظہور ہوئے اے غم دیاں پھوڑیاں ختم ہون. آمین نہیں ویا دے بطول دیاں دھیاں دے ماتم مکن. بارواں بادشاہ آوے شہزادہ علی اکبر دی جنج وطنہ تے ولے. دعا پنئی میرا چھواں بادشاہ فرمیندے شیو اساں ہک ڈی اوئیں آل محمد وسنا ہے جیویں وسدے ہاسے. رون بند ہوئے سادات دے گھران دے جندرے لہ پوون. نکھڑی بھین بھرا دا پلو بدھے. ہی ممبر دا اصلی وارث آوے. ہن ممبر تے کچھ نہیں اکھیج سکدا. کئی کو حق دی گالا کو تلے 300 کمنٹس ہوندے. اے نا دے چکرے چ جی ہن اپنا نا کما رہے ہے. یہ جی دکانداری کر رہے ہے کچھ نہیں یقین جی میں کوئی کر رہے چھٹی ہے ہر کہیں کو. مجلساں دا تسلسل عزاداری دا تسلسل پتہ نہیں کدے جا رہا ہے. کوئی سمجھ نہیں آتی. نہ ہوئے تو بندے ہوں تو ذکر کو تھوڑے سن دن. توجہ ہے ذکر کو تھوڑے سن دن. تھوڑے نہیں ویا بیٹھے چار پانچ نہ ہوں دے نا تو والا ہی تھا جا ہی نہ تھی ویا. ہوں نہ تے نہ آئے ذکر والی گال نہیں. ذکر کو تھوڑے سن سن جی میں آئے بیٹھے جی زندگی دراز ہونے بانیاں نے مجالس دی سال دی محنت قبول فرماوے مالک. جو ٹائم دیتا نے انشاءاللہ ٹھیک ڈیڑھ گھنٹہ لیٹ کر دیتے نے. نہ بندہ اگا جواب دے سکتے کہیں کو تے اتھا نہ اچھا بول سکتے. کیا کرے بندہ. بہرحال مالک زندگی دراز فرماوے. اگو نازم ممبر دی مرضی ہوں دیئے کہیں کو کتنا ٹائم دے وے جتنا کوئی پڑھے. بہرحال ان آ گئے ہیں جو مقدر ہے ٹائم تو مجلس تو سنے سکو. پریشان تھی وہاں تو میں تھی وہاں لیٹ تھی گیا میں ڈیڑھ گھنٹہ ملوم تھی دے تو سہیں ایک ڈو جاتے وہاں کے مجلس پڑھنی ہے اتنے تو سا پریشان تھے بیٹھے. انشاءاللہ بشرط زندگی 24-25 محرم دی رات شیعہ مولوی حاضری ہو سی نوکری ہو سی 7-8 ربیع الاول دی رات شاہ جیونا شہر مجلس پاک دی حاضری ہو سی انشاءاللہ. صاحب باقی تا تھوڑا پروگرام ہے ذکر شروع کریے. شہرہ دے جدا میں مر ونا میرے منہ تے لواہ خاک کربل دی. جدا میں مر ونا
ਮੇਰੇ ਮੂੰਹ 'ਤੇ ਲਵਾ ਹੈ ਖਾਕ ਕਰਬਲ ਦੀ ਵਜਾ ਕੇ ਆਧੇ ਇਹੋ ਇੱਕੋ ਬਹਾਨਾ ਹੈ ਖੁਦਾ ਕੋ ਮੂੰਹ ਡਿਖਾਵਣ ਦਾ ਭਲਾ ਤੇ ਤੁਹਾਡਾ ਜ਼ਿੰਦਗੀ ਦਰਾਜ਼ ਹੋਵੇ ਇੱਕ ਸਲਵਾਦ ਪੜ੍ਹੋ ਬਾ ਜਮਾਤ ਉੱਚੀ ਆਵਾਜ਼ ਨਾਲ ਪੜ੍ਹੋ ਕੋਸ਼ਿਸ਼ ਕਰੋ ਸਾਰੇ ਬਾ ਜਮਾਤ ਉੱਚੀ ਸਲਵਾਦ ਪੜ੍ਹੋ ਰੁਬਾਈ ਇੱਕ ਡੁਬਈ ਪੜ੍ਹਨਾ ਚਾਹ ਕੋਈ ਹਾਂ ਮਜਲਿਸ ਪੜ੍ਹਾਉਣ 'ਚ ਆ ਵਜੇ ਮੇਰੇ ਜੀ ਤਵੱਜੋ ਹੈ ਮੇਰੇ ਪਾਸੇ ਕੌਣ ਕਹਿਤਾ ਹੈ ਕਿ ਸੁਲਤਾਨੇ ਉਮਮ ਗਾਇਬ ਹੈ ਉਸ ਹਸਤੀ ਰੁਬਈ ਜਿਹਦੀ ਵਜ੍ਹਾ ਤੋਂ ਕਾਇਨਾਤ ਚੱਲ ਰਹੀ ਹੈ ਜਿਹਦੀ ਵਜ੍ਹਾ ਤੋਂ ਡੀਂ 'ਚ ਰੋਸ਼ਨੀ ਹੈ ਜਿਹਦੀ ਵਜ੍ਹਾ ਤੋਂ ਕਾਇਨਾਤ ਬਾਕੀ ਹੈ ਜਿਹੜੇ ਚੁੱਪ ਕੀਤੀ ਬੈਠੇ ਹੋ ਜਿਹਦੀ ਵਜ੍ਹਾ ਤੋਂ ਰਾਤ 'ਚ ਸਕੂਨ ਹੈ ਕੌਣ ਕਹਿਤਾ ਹੈ ਕਿ ਸੁਲਤਾਨੇ ਉਮਮ ਗਾਇਬ ਹੈ ਅਕਲ ਅੰਧੀ ਹੋ ਤੋ ਕਿਆ ਸ਼ਮਸੋ ਕਰਮ ਗਾਇਬ ਹੈ ਅਸਲ ਦੇ ਵਿੱਚ ਗਾਲ ਬਈ ਏ ਜੋ ਸਭ ਕੋ ਇਮਾਮ ਨਜ਼ਰ ਨਹੀਂ ਆਉਂਦਾ ਅਸਾਂ ਤੇ ਇਮਾਮ ਗਾਇਬ ਨਾ ਨਾ ਇਮਾਮ ਗਾਇਬ ਨਹੀਂ ਕੌਣ ਕਹਿਤਾ ਹੈ ਕਿ ਸੁਲਤਾਨੇ ਉਮਮ ਗਾਇਬ ਹੈ ਅਕਲ ਅੰਧੀ ਹੋ ਤੋ ਕਿਆ ਸ਼ਮਸੋ ਕਰਮ ਗਾਇਬ ਹੈ ਅਗੋ ਫਰਮੈਂਦੇ ਨੇ ਏਕ ਨੁਕਤਾ ਹੈ ਇਹ ਜਾਫਰ ਜੋ ਖਿਰਦ ਮੇ ਆਏ ਵੋ ਤੋ ਮੌਜੂਦ ਹੈ ਔਰ ਅਸਲ ਮੇ ਹਮ ਗਾਇਬ ਹੈ ਅਸਾਂ ਗਾਇਬ ਹੈ ਅਸਾਂ ਠੀਕ ਠਾਕ ਹੋਵਾਂ ਨਾ ਭਾਈ ਜਾਨ ਜ਼ਿੰਦਗੀ ਦਰਾਜ਼ ਹੋਵੇ ਸਾਡੀ ਉਹ ਖੁਰਾਕ ਨਹੀਂ ਸਾਡੀ ਉਹ ਤੜਪ ਨਹੀਂ ਸਾਡੀ ਉਹ ਇੰਤਜ਼ਾਰ ਨਹੀਂ ਜਿਵੇਂ ਉਹ ਚਾਹੁੰਦੇ ਅਸਾਂ ਊਂ ਨਹਿ ਜਿਵੇਂ ਉਹ ਚਾਹੁੰਦਾ ਬੈਠਾ ਹੋਵੇ ਆ ਅਤੇ ਅਸਾਂ ਉਹ ਹੋਵਾਂ ਤਵਾ ਤੋਂ ਸਾਡੇ ਸਾਹਮਣੇ ਸਭ ਨਜ਼ਰ ਹੀ ਆਵੇ ਆ ਮੀਰ ਬੱਬਰ ਅਲੀ ਨੇ ਇਸ ਫਰਮਾਇਆ ਇੱਕ ਮਚਲਤੀ ਹੋਈ ਤਲਵਾਰ ਅਭੀ ਬਾਕੀ ਹੈ ਬਿਦਾਰ ਹੋਣਾ ਇੱਕ ਮਚਲਤੀ ਹੋਈ ਤਲਵਾਰ ਅਭੀ ਬਾਕੀ ਹੈ ਇੰਤਕਾਮੇ ਸ਼ਾਹੇ ਅਬਰਾਰ ਅਭੀ ਬਾਕੀ ਹੈ ਅਗੂ ਫਰਮੈਂਦੇ ਨੇ ਮਰਹਬੇ ਆਸੁਰ ਕੋ ਮਾਲੂਮ ਨਹੀਂ ਹੈ ਸ਼ਾਇਦ ਆਖਰੀ ਹੈ ਦਰੇ ਕਰਾਰ ਅਭੀ ਬਾਕੀ ਹੈ ਥੋੜਾ ਖੋਲੋ ਮੈਕ ਦਾ ਆਵਾਜ਼ ਇੱਕ ਸਲਵਾਦ ਪੜ੍ਹੋ ਤੇ ਉੱਚੀ ਆਵਾਜ਼ ਨਾਲ ਪੜ੍ਹੋ ਔਜ਼ ਬਿੱਲਾ بسم اللہ الرحمن الرحیم صلوات سلام علی اشرف الانبیاء والمرسلین صلوات صاحب مخدومت محروم روندی ولی اے تیرے دل دا درد ہی جڑی ہے کیتی نے
ਮੈਂ ਰੁਮਤਿਆ ਲੱਗਿਆ ਮੇਰਾ ਸੇ ਵੀ ਹਾ ਆ ਸੈਯਦ ਦਿਲ ਨਿਸਾਇਲ ਆਲਮੀਨ ਦਰਦਾਂ ਭਰੀ ਸੁਣਾਵਾ ਕਹਾਣੀ ਹੁਸੈਨ ਦਰਦਾਂ ਭਰੀ ਸੁਣਾਵਾ ਕਹਾਣੀ ਹੁਸੈਨ ਇਸਤਕਬਾਲ ਹੈ ਮੁਹਰਮ ਰੋਣ ਦੀ ਜ਼ਿਲਹਜ ਮੇਰੀ ਸੈਣ ਦੇ ਸਫਰਾਂ ਦਾ ਛੇਵਾਂ ਮਹੀਨਾ ਬਣਦਾ ਏ ਦਰਦਾਂ ਭਰੀ ਸੁਣਾਵਾ ਕਹਾਣੀ ਹੁਸੈਨ ਦੀ ਮਸ਼ਹੂਰ ਹੈ ਜ਼ਮਾਨੇ ਤੇ ਮੋਮਿਨਾ ਕੁਰਬਾਨੀ ਹੁਸੈਨ ਸਦਕੇ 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 ਬਰਾਬਰ ਆਵਾਜ਼ ਰੱਖ ਇਹਨਾਂ ਦਾ ਬਰਾਬਰ ਕਮਰ ਚ ਤਰੋੜੀ ਗਾਜ਼ੀ ਦੀ ਮੌਤ ਨੇ ਅਕਬਰ ਜ਼ਈਬ ਚ ਕੀਤੀ ਜਵਾਨੀ ਹੁਸੈਨ ਬਲਾ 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 ਉਹਨੇ ਬਈ ਬਲਾ ਉਹਨੇ ਹਾਏ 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 ਰੋਂਦੇ ਕਿਉਂ ਵਧੇ ਕਿਉਂ ਰੁਕੇਂਦਾ ਹੈ ਖਲਕ ਕੋ ਜ਼ਿਕਰ ਹੁਸੈਨ ਤੂੰ ਮਾਤਮ ਤੇ ਜ਼ੁਲਜਨਾ ਹੈ ਨਿਸ਼ਾਨੀ ਹੁਸੈਨ ਇੱਕ ਵਹਿਣ ਦਾ ਹੁਕਮ ਹੈ ਆਖੋ ਤਾਂ ਪੜ੍ਹਦੇ ਵਾਂ ਮੰਗੀ ਕਰੋ ਦੁਆ ਸ਼ਾਲਾ ਕਈ ਗੈਰਤ ਮੰਦ ਨਾਲ ਬਾਜ਼ਾਰ 'ਚ ਵੇਹਣੀ ਕੈਦ ਨਾ ਹੋਵੇ ਅਸਲ ਗਰੀਬ ਸਜਾ ਦੇ ਉਹ ਜਿਹੜਾ ਪਾਣੀ ਬਦਲੇ ਰਿਹਾ ਰਾਤ ਰੋਂਦਾ ਘਰ ਵੇਣ ਦੇ ਸਦਮੇ ਭਲਾ ਉਹਨੇ ਬਾਈ ਭਲਾ ਉਹਨੇ ਹਯਾਤੀ ਹੋਵੇ ਜਵਾਨੀ ਮਾਣੋ ਜਿਹੜਾ ਪਾਣੀ ਬਦਲੇ ਰਿਹਾ ਰਾਤ ਰੋਂਦਾ ਘਰ ਵੇਣ ਦੇ ਸਦਮੇ ਜਵਾਨਾਂ ਦੇ ਆ ਸਤਰਾਂ ਜਵਾਨਾਂ ਦੇ ਹਿੱਸੇ ਦਾ ਮਾਤਮ ਆਦਾ ਪਿਆ ਜੜੀ ਵੱਲ ਵੱਲ ਪੁੱਛਿਆ ਵਾ ਕੈਦ ਸਾਰੀ ਦੀ ਚੌਕੀ ਭੱਜ ਗਈ ਵੀਰ ਮੀਆਂ ਦੇ ਰੋਕਿਆ ਦੀਏ ਮੈਂ ਭੈਣ ਜੋ ਹਾਂ ਤੈ ਕੁੰਡੇਕ ਕੀ ਨਾ ਹੈ ਕੁਵਾਰੀ ਵੀ ਬੇਦਰਦ ਬੰਦੇ ਦਾ ਜ਼ਾ ਮੈਂ ਨਾ ਮੈਂ ਭੈਣ ਜੋ ਹੱਥ ਕੂੰ ਡੇਕ ਗਿਨਾ ਇੱਕ ਵਾਰੀ ਵੀਰ ਵੀਰ ਅਜ਼ਾ ਸ਼ਾਮ ਦਾ ਜ਼ਿੰਦਾਨ
ਰੋਵਣ ਵਾਲੇ ਆਜ਼ਾਦ ਆ ਰਹਾ ਸੁਬਹ ਦਾ ਵੇਲਾ ਹੋਇਆ ਚੌਂ ਸਾਲਾਂ ਦੀ ਭੈਣ ਫਿਰ ਦੇ ਕੋਲ ਬਵੇ ਆਓ ਬਿਸਮਿਲਲਾ ਨਿਗਾਹ ਮੈਡੋ ਹੋਵੇ ਖੈਰ ਹੋ ਗਰੀਬ ਕੇ ਰੋਜ਼ੀ ਦੀ ਤਲਾਸ਼ ਜਵਾਂ ਦੇ ਪੈਣ ਸ਼ਾਮ ਹੋਇਆ ਪਿਛਾਵੇਂ ਢੱਲੇ ਨਾ ਭੈਣ ਭਰਾ ਦੇ ਕੋਲ ਸਵਾਲ ਮੈਡਾ ਸੁਬਹ ਵਾਲਾ ਏ ਸਵੇਰ ਕੁੱਤਾ ਰੋਦੀ ਦੀ ਤਲਾਸ਼ ਜਜਵੈਨ ਹੁਣ ਕਿਨ ਪਵੈਨ ਗਰੀਬ ਦੀ ਰਤ ਵਦ ਵਲਿਆ ਦਾਈ ਰੁਆ ਨਹੀਂ ਹੁਣ ਘਰਾਂ ਦਾ ਵੱਲੇ ਵੈਨੇ ਫਿਰਾ ਦੇ ਅੱਧ ਜਮ ਗਿਆ ਦੀ ਇਹ ਪੱਖੀ ਵੱਲੇ ਵੈਨੇ ਨਜ਼ਰ ਕਰਾਂ ਵੱਲ ਵੈਸੋ ਯਾਦ ਦਾ ਯਾਰ ਕਈ ਵੱਲ ਵੰਜਣਾ ਹੈ ਤੈ ਸ਼ਾਮ ਸਮਣਾ ਹੈ ਹਰ ਕਈ ਵੱਲ ਵੰਜਣਾ ਤੈਂ ਸ਼ਾਮ ਸਮਣਾ ਦੁਆ ਕੀਤੀ ਕਰੋ ਇਹਨਾਂ ਦਾ ਮੁੰਨ ਤੱਕੇ ਮਾਵੇ ਆਮੀਨ ਆਖੀ ਕਰੋ ਆਮੀਨ ਆਖੀ ਕਰੋ ਇਹ ਦੁਆ ਤੇ ਇਹਦੀ ਬੇਗੌਰੀ ਚੰਗੀ ਨਹੀਂ ਖਸ਼ੂ ਖਜ਼ੂ ਨਾਲ ਤੇ ਉੱਚੀ ਆਮੀਨ ਆਖੀ ਕਰੋ ਪਾਣੀ ਰੋ ਕੇ ਕਦੇ ਜ਼ਿਹਨ 'ਚ ਸੋਚੇ ਨਹੀਂ ਜੇ ਮੈਂ ਪਾਣੀ ਇਤਨਾ ਰੋਨਾ ਦਿਹਾੜੇ ਰੋ ਸੀ ਨਾ ਸਾਲ ਰੋਸੇ ਪੰਜਾਹ ਸਾਲ ਸੱਠ ਸਾਲ ਉਮਰਾ ਸੱਤਰ ਅੱਸੀ ਨੱਬੇ ਸਾਲ ਤੱਕ ਜੀ ਸੈਂ ਅਤੇ ਜਿਹੜਾ ਕਈ ਸਦੀਆਂ ਤੋਂ ਖੂਨ ਰੋਂਦਾ ਖੁਦਾ ਦਾ ਵਾਸਤਾ ਵੇ ਫਿਕਰੇ ਕਰਬਲਾ ਘਿਰਨਾ ਹੋ ਤਾਜ਼ੀਅਤ ਨੇ ਹੈ ਬੈਠੇ ਸਾਰੇ ਇੱਕ ਮਰ ਵਣਿਆ ਨਾ ਤਾਦਨ ਆਮਦਨ ਖੈਰ ਦੀ ਹੋਵੀ ਆਲੇ ਮੁਹੰਮਦ ਚੋ ਇੱਕੋ ਬੱਚਾ ਬੈਠਾ ਜਿਹਦੀ ਜੁੱਤੀ ਦਾ ਸਦਕਾ ਜੰਗ ਵਾਲੇ ਜਿਹਦੀ ਜੁੱਤੀ ਦਾ ਸਦਕਾ ਨਾਲੈਨ ਬਣ ਕਾਇਨਾਤ ਬਣੀ ਆਸਮਾਨ ਜ਼ਮੀਨ ਬਣੇ ਰਿਜ਼ਕ ਮਿਲਿਆ ਜਿਹਦੀ ਜੁੱਤੀ ਦਾ ਸਦਕਾ ਉਹਦੀਆਂ ਧੀਆਂ ਅਤੇ ਪੁੱਤਰਾਂ ਦੀਆਂ ਗੱਭਰਾਂ ਨਾਲ ਗੱਭਰਾਂ ਨਹੀਂ ਰਲੀਆਂ ਕੋਈ ਕਿੱਥੇ ਹੀ ਸੁੱਤੇ ਕੋਈ ਕਿੱਥੇ ਹੀ ਸੁੱਤੇ ਭੱਟੀ ਸਾਹਿਬ ਦੇ ਦਰਜਾਤ ਬੁਲੰਦ ਹੋਣ ਸੁਲਤਾਨ ਜ਼ਾਕਰੀਨ ਉਹ ਆਦ ਉਹਨਾਂ ਨੇ ਕਾਇਨਾਤ ਦੀਆਂ ਸ਼ਰੀਫ ਜ਼ਾਦੀਆਂ ਰੁਲ ਕੇ ਮਰ ਵੰਜਣਾ ਅਮੀਰ ਦੀ ਧੀ ਦੀ ਜੁੱਤੀ ਸ਼ਾਮ ਨਾ ਵੰਜਣਾ ਕਿਹੜੇ ਸੋਹਣੇ ਲਫ਼ਜ਼ਾਂ ਵਾਲੇ ਜ਼ਾਕਿਰ ਦੁਆ ਕੀਤੀ ਕਰੋ ਹੁਣ ਇਹਨਾਂ ਦਾ ਮੁੰਤਕਿਮ ਆਵੇ ਰਤ ਰੁਕੇ ਵਾਲੀਏ ਖਜ਼ਰਾ ਦਾ ਜਿਗਰ ਠੱਡਾ ਹੋਵੇ ਆ ਕੇ ਪਾਕ ਡਾਡੀਆਂ ਦੇ ਬਦਲੇ ਕਿੰਨੇ ਬਦਲਾ ਤਾਂ ਹੋਵਣਾ ਹੈ ਨਾ ਕਰਬਲਾਈਆਂ ਦਾ ਬਦਲਾ ਜਲਦੀ ਹੋਵੇ ਸ਼ਾਹਜ਼ਾਦਾ ਅਲੀ ਅਕਬਰ ਪਾਕ ਸਿਰੇ ਪਾਵੇ ਤੁਸਾਂ ਥੋੜ੍ਹਾ ਜਿਹਾ ਮਾਹੌਲ ਤੋਂ ਬੇਨਿਆਜ਼ ਹੋ ਕੇ ਅਗਰ ਇਜਾਜ਼ਤ ਹੋਵੇ ਤਾਂ ਇੱਕ ਸ਼ੇਰ ਕਸੀਦੇ ਦਾ ਪੜ੍ਹੀਏ ਉਸ ਤੋਂ ਬਾਅਦ ਜਿਤਨਾ ਅਕਸੋ ਮਸਾਹਿਬ ਪੜ੍ਹਸਾਂ ਮੇਰੇ ਬਾਅਦ ਮੇਰਾ ਵੱਡਾ ਭਾਈ ਮੈਂ ਆਪ ਹੀ ਪੜ੍ਹਨਾ ਹੈ ਮੇਰਾ ਪਿਆਰਾ ਅਤੇ ਮੇਰਾ ਫੇਵਰੇਟ ਜ਼ਾਕਿਰ ਭਾਈ ਰਿਜ਼ਵਾਨ ਅਬਾਸ ਕਿਆਮਤ ਮਾਲਿਕ ਬਿਰਾਵਾਂ ਦੇ ਜੋੜ ਸਲਾਮਤ ਰੱਖੇ ਪੜ੍ਹੀਏ ਕਸੀਦਾ ਇੱਕ ਸਲਵਾਦ ਉੱਚੀ ਆਵਾਜ਼ ਨਾਲ ਪੜ੍ਹੋ ਖੈਰ ਉਹਨੇ ਜ਼ਿੰਦਗੀ ਉਹਨੇ ਫਿਰ ਵੀ ਸਾਰੇ ਮਵਾਲੀ ਉੱਚੀ ਸਲਵਾਦ ਪੜ੍ਹੋ ਜਿਤਨਾ ਜਿਤਨਾ ਵਾਰਸ ਨਾਲ ਪਿਆਰ ਹੈ ਮੁਹੱਬਤ ਹੈ ਮਵੱਦਤ ਹੈ ਉਤਨੀ ਉੱਚੀ ਸਲਵਾਦ ਪੜ੍ਹੋ ਕਸੀਦਾ ਸ਼ਾਹਜ਼ਾਦਾ ਏ ਅਲੀ ਅਸਗਰ ਬਾਬੁਲ ਹਵਾਜ ਜਿਨ੍ਹਾਂ ਜਿਨ੍ਹਾਂ ਕੋ ਇਸ ਸ਼ਾਹਜ਼ਾਦੇ ਨਾਲ ਬਲਕਿ ਸਾਰਿਆਂ ਕੋਈ ਪਿਆਰ ਉਹ ਸੀ ਪਿਆਰ ਦਾ ਇਜ਼ਹਾਰ ਔਰ ਸਬੂਤ ਦਿਓ ਉਤਨੀ ਉੱਚੀ ਸਲਵਾਦ ਪੜ੍ਹੋ ਸੌਂਡਾਂ ਵਾਲਾ ਥੋੜ੍ਹਾ ਬਣਾਵੇ Yeah.
ਵਾਲੀ ਬੋਲੋ ਸਹੀ ਮੇਰੇ ਨਾਲ ਬੋਲੇ ਸੋ ਤਾਂ ਜ਼ਿਕਰ ਖੁਦਾ ਦੇ ਜ਼ਾਕਿਰ ਖੁਦਾ ਦੇ ਨਹੀਂ समझ आवे बेस काम करो ए चौदानू मिला देवे नजारा मेरे असे गरदा हौले नारा मारो रात थी गई है ਇਹ ਚੌਦਾਂ ਨੂੰ ਮਿਲਾ ਦੇਵੇ ਨਜ਼ਾਰਾ ਮੇਰੇ ਅਸਗਰ ਦਾ ਖੁਦਾ ਦੇ ਦੀਨ ਨੂੰ ਮਿਲਿਆ ਸਹਾਰਾ ਮੇਰੇ ਅਸਗਰ ਦਾ ਮਿਹਰਬਾਨੀ ਸਹੀ ਬਹਿਰ ਖੜ ਕੇ ਦਾਦ ਲਿਆਉਣਾ ਇਜਾਜ਼ ਹੈ ਇੱਕ ਸ਼ੇਰ ਪੜ੍ਹਦਾ ਅਗਰ ਤੁਸਾਂ ਬੋਲੇ ਮਜ਼ੀਦ ਤਵਤ ਵੀ ਆ ਮਿਸਰਾ ਹੈ ਜੀ ਮਵਦਤ ਦਾ ਸਮੁੰਦਰ ਹੈ ਇਹਦਾ ਨੌਕਰ ਕਲੰਦਰ ਹੈ ਆਉਣਾ ਚਾਹੀਦਾ ਬੋਲੋ ਬੋਲੋ ਸਖੀ ਲਾਲ ਕਲੰਦਰ ਬੇਸ ਕੰਮ ਕਰ ਬੇਸ ਇੱਕੋ ਕੰਮ ਕਰ ਮਵਦਤ ਦਾ ਸਮੁੰਦਰ ਹੈ ਇਹਦਾ ਨੌਕਰ ਕਲੰਦਰ ਹੈ ਇਹਦੇ ਦਾ ਪਲ ਦੇ ਵਿੱਚ ਬਚੜੇ ਦੁਆਰਾ ਹੱਥ ਸਲਾਮਤ ਹੋਵਨ ਸਮਝ ਨਹੀਂ ਆਉਂਦੀ ਜਿਵੇਂ ਪਹਿਲੇ ਚਲਾ ਹੀ ਬੈਠੇ ਆਵੇ ਉਵੇਂ ਚਲਾਓ ਜਿਹੜਾ ਮੈਕੂ ਸਮਝ ਨਹੀਂ ਆਉਂਦੀ ਨਾ ਕਿਵੇਂ ਆ ਸੀ ਮਿਸਰਾ ਬਾਬੇ ਦੇ ਹੱਥਾਂ ਤੇ ਹਾਂ ਹੁਣ ਠੀਕ ਹੈ ਬਾਬੇ ਦੇ ਹੱਥਾਂ ਤੇ ਬੋਲੇ ਤਾਂ ਕਿਵੇਂ ਲੱਗਦਾ ਹੈ ਚਿਹਰੇ ਦੀ ਤਿਲਾਵਤ ਕਰੋ ਤਾਂ ਕਿਵੇਂ ਲੱਗਦਾ ਹੈ ਬਹਿ ਜਾ ਅਦਾਮਾ ਤੂੰ ਨਬੀ ਲੱਗਦਾ ਜ਼ੁਬਾਂ ਖੋਲੇ ਅਲੀ ਲੱਗਦਾ ਹੈ ਜ਼ਿੰਦਗੀ ਆਉਣਾ ਜਵਾਨੀ ਆਵਾਣਾ ਸਾਰੇ ਬੋਲੋ ਅਦਾਮਾ ਤੂੰ ਨਬੀ ਲੱਗਦਾ ਜ਼ੁਬਾਂ ਖੋਲੇ ਅਲੀ ਲੱਗਦਾ ਹੈ ਵਲਾ ਦੇਵੇ ਇਹ ਸੂਰਜ ਨੂੰ ਇਸ਼ਾਰਾ ਮੇਰੇ ਅਸ ਜਦੀ ਮਾਂ
ਜੜ ਕੇ ਵੱਲ ਆਈ। ਬਸ ਬਾਈ ਇਤਨਾ ਹੀ ਮੈਂ ਪੜ੍ਹਨਾ ਹੈ। ਮੰਗੀ ਕਰੋ ਦੁਆ ਝਲਕ ਮਾਂ ਦੀ ਉਜੜੀ ਝੋਲੀ, ਇਵੇਂ ਨਾ ਬੋਲੇ ਜਿਵੇਂ ਮੇਰੀ ਸੈਣ ਉਜੜ ਕੇ ਵੱਲੀ। ਅਜ਼ਾਦਾਰਾਂ ਲੱਡੂ ਔਲਾਦਾਂ ਤਾਕੀਤੀਆਂ, ਅੱਧ ਦੌਲਤ ਕਰਬਲਾ ਲੁੱਟੀ ਗਈ, ਅੱਧ ਦੌਲਤ ਸ਼ਾਮ ਲੁੱਟੀ। ਮੈਂ ਸਦਕੇ ਥੀ ਪੋਵਾਂ ਜਿਹੜੀ ਆਦੀ ਸਜਾਦ, ਝੋਲੀ ਖਾਲੀ ਗਿਣ ਕੇ ਆਈਆਂ, ਖਾਲੀ ਬੱਲੀ ਵਹਿੰਦੀਆਂ। ਠਹਿਰੋ, ਜੁਮਲੇ ਦਾ ਹੁਕਮ ਹੈ, ਦੋ ਲਫ਼ਜ਼ ਸੁਣੋ, ਦੋ ਬਹਿਣ, ਉਸ ਦੇ ਬਾਅਦ ਮਿੰਬਰ ਭਾਈ ਦੇ ਹਵਾਲੇ। ਸ਼ਾਮ ਦਾ ਨੂਰ ਮਹੱਲ, ਲਫ਼ਜ਼ ਤਾਂ ਮੈਂ ਅਦਬ ਵਾਲਾ ਪੜ੍ਹਿਆ, ਮੈਂ ਤਾਂ ਨੂਰ ਮਹੱਲ ਆਖਾਂ ਜੋ ਅਮੀਰ ਦੀਆਂ ਦੀਆਂ ਬੈਠੀਆਂ ਹਨ। ਇਹ ਜੇ ਲਫ਼ਜ਼ਾਂ 'ਤੇ ਰੋ ਪਿਆ ਕਰ। ਸ਼ਾਮ ਦਾ ਨੂਰ ਮਹੱਲ, ਇਤਨਾ ਵੱਡਾ ਖਰਚ ਕਰਕੇ ਜਿਹੜਾ ਉੱਠਦੀ ਆਈ ਨਾ ਮੌਲਾ ਸਜਾ ਦੇ ਇਸਤਕਬਾਲ 'ਤੇ, ਭੇਣੀ ਕੁ ਦੀ ਆਸਰਾ ਡਿਓ, ਮੈਂ ਕੋ ਬਹਿਰਾ ਦੀ ਮੌਤ ਖਾ ਗਈ ਹੈ। ਇਸਤਕਲਾਲ ਵਾਲੀ ਬੀਬੀ, ਬੀਬੀ ਦੇ ਹੌਸਲੇ 'ਤੇ ਬਾਰਾਂ ਬੀਬੀਆਂ ਵਲੀਆਂ, ਜ਼ਾਕਿਰ ਟੁਰ ਵੈਂਦਨ ਲਫ਼ਜ਼ ਛੋੜ ਵੈਂਦਨ, ਮੋਮਿਨ ਟੁਰ ਵੈਂਦਨ ਰੋਵਣ ਵਾਲੀਆਂ ਜਈ ਛੋੜ ਵੈਂਦਨ, ਦਰਜਾਤ ਬੁਲੰਦ ਵੈਨ ਚਾਚੇ ਖੁਰਸ਼ੀਦ ਅੱਬਾਸ ਪਹੋੜ ਦੇ, ਉਹ ਪੜ੍ਹਦੇ ਆਉਂਦੇ ਹਨ ਜਿਹੜੀਆਂ ਸ਼ਾਮ 'ਚੋਂ ਬਾਰਾਂ ਵਲੀਆਂ ਨਾ, ਇਹਨਾਂ 'ਚੋਂ ਪਤਾ ਨਹੀਂ ਲੱਗਦਾ ਜ਼ਈਫ਼ ਕੌਣ ਹੈ ਅਤੇ ਜਵਾਨ ਕੌਣ ਹੈ। ਸਾਰਿਆਂ ਦੇ ਸਰ ਦੇ ਵਾਲ ਚਿੱਟੇ ਹਨ, ਕਮਰ ਨਹਾਉਣ ਵਾਂਗ ਝੁੱਕੀ ਹੋਈ, ਰੋਵਣ ਵਾਲੇ ਲੋਕਾਂ ਵੱਧ ਪਿਆ ਦਾ। ਸ਼ਾਮ ਦਾ ਨੂਰ ਮਹੱਲ, 4 ਸਾਲਾਂ ਦੀ ਭੈਣ ਮੌਲਾ ਸਜਾਦ ਦੇ ਕੋਲ ਆ ਖੜੀ। ਬੀਬੀ ਅਦੀਏ, ਅੱਜ ਦਾ ਰਾਤ ਜਿਹੜਾ ਮੈਂ ਖਾਬ ਡਿੱਠਾ ਨਾ, ਬੀਬੀ ਅਦੀਏ ਸਜਾਦ, ਅਗਰ ਮੈਂ ਕੋਈ ਬਾਬਾ ਨਾ ਮਿਲਾ ਤਾਂ ਮੇਰੀ ਜ਼ਿੰਦਗੀ ਮੁੱਕ ਗਈ ਸੀ। ਬਸ ਇਸੇ ਜੁਮਲੇ ਦਾ ਹੁਕਮ ਹੈ, ਦੋ ਲਫ਼ਜ਼ ਸੁਣੋ, ਉਸ ਦੇ ਬਾਅਦ ਇੱਕ ਵਹਿਣ ਆਖਾਂ। ਜਿਨ੍ਹਾਂ ਦੀ ਕਿਸਮਤ 'ਚ ਹੰਝੂ ਹਨ ਆਸਨ, ਜਿਹੜਾ ਬੈਠਾਈਏ ਤਾਂ ਇਬਾਦਤ ਹੋ ਸੀ, ਸਰ ਮਿਲਿਆ ਬਾਬੇ ਦਾ ਸਰ ਚਾ ਕੇ ਜਵਾਨੀ ਮਾਣੇ, ਕੋਲ ਆਖੜੇ ਮਾਸੂਮਾ, ਉਹ ਮਾਸੂਮਾ ਭੈਣ ਜੀ ਸਜਾਦ ਆਦਿ ਨਾਵੇਂ ਜੋ ਅੱਜ ਮੱਕ ਬਾਬਾ ਮਿਲੇ। ਸਜਾਦ ਇਹ ਹੱਥਾਂ 'ਤੇ ਕਿਆ ਚਾਹੀਖਣਾ, ਸੈਯਦਾ ਦੇ ਡੇਕ 96 ਘੰਟੇ ਦਾ ਤੱਸਾ ਬਾਬਾ ਮਿਲਣ ਆਇਆ। ਮਸਾਹਿਬ ਦੇ ਆਸ਼ਿਕ ਲੋਕ ਉਹ ਕਦੀਮੀ ਬਾਰਗਾਹੇ, ਕਦੀਮੀ ਅਜ਼ਾਦਾਰ ਹਨ, ਅਤੇ ਜਵਾਨ ਢੇਰ ਰੋਂਦੇ ਪੈਣ, ਜਵਾਨਾਂ ਦੇ ਹਿੱਸੇ ਦਾ ਮਸਾਹਿਬ ਹੈ। ਰੋਵਣ ਵਾਲੇ ਲੋਕਾਂ, ਮੌਲਾ ਸਜਾਦ ਸੋਚਿਆ ਜੋ ਹੁਣੇ ਜਲਦੀ ਨਾਲ ਬਾਬੇ ਦਾ ਸਰਗਿਨ ਸੀ, 4 ਕਦਮ ਆਈ ਤਾਂ ਹੇ ਬਾਬੇ ਦੇ ਇਸਤਕਬਾਲ ਕੋ, ਸਰ 'ਤੇ ਬੋਸੇ ਦਿੱਤਸ। ਬੀਬੀ ਅਦੀ ਸਜਾਦ ਮਿਲਦੀ ਨਾ, ਸੈਯਦਾ ਦੇ ਇਹਦੇ ਤਿੱਖੇ ਨਾਰਾਜ਼ ਥੀ ਗਏ ਹੋ। ਬੀਬੀ ਅਦੀ ਇਹੋ ਜਿਹੇ ਮਜ਼ਲੂਮ ਪਿਓ 'ਤੇ ਕਿਹੜੀ ਦੇ ਨਾਰਾਜ਼ ਥੀ ਸਕਦੀ। ਯਾਰ ਲਫ਼ਜ਼ ਮਸਾਹਿਬ ਦੇ ਆਉਂਦੇ ਨੇ, ਤੁਸਾਂ ਕਦਰ ਚੱਕਰੇ ਦੇ ਵੇ, ਤੁਸਾਂ ਕਦਰਦਾਨ ਜੋ ਹੀ ਵੇ ਨਾ। ਰੋਵਣ ਵਾਲੇ ਲੋਕਾਂ, ਬੀਬੀ ਅਦੀ ਸਜਾਦ ਇਹੋ ਜਿਹੇ ਜ਼ਖਮੀ ਬਾਬੇ 'ਤੇ, ਇਹੋ ਜਿਹੇ ਤੱਸੇ ਬਾਬੇ 'ਤੇ, ਇਹੋ ਜਿਹੇ ਪਰਦੇਸੀ ਬਾਬੇ 'ਤੇ ਮੈਂ ਜੇ ਦੀ ਕਿਵੇਂ ਨਾਰਾਜ਼ ਥੀ ਵੇ। ਸੈਯਦਾ ਦੇ ਸਰ ਕਿਉਂ ਨਹੀਂ ਵਿਗੀਦਾ। ਬੀਬੀ ਅਦੀ ਇਹ ਜਿਹੜੀਆਂ ਬੈਠੀਆਂ ਨਾ, ਜਿਨ੍ਹਾਂ ਵਤਨ ਵੱਲ ਵਜਣ, ਇਹਨਾਂ ਕੋ ਮਿਲਾ ਗਏ ਤੈਂ ਨਹੀਂ ਮਿਲਣਾ। ਬੀਬੀ ਅਦੀ ਜਿੱਦਾਂ ਮੈਂ ਮਿਲਸਾਂ ਵਤ, ਮੈਂ ਬਾਬੇ ਨਾਲ ਲੱਗੀ ਵੈਸਾਂ। ਜਵਾਨਾਂ ਦੇ ਹਿੱਸੇ ਦਾ ਮਸਾਹਿਬਾ ਦੱਖਣਾ, ਜਵਾਨਾਂ ਹਿੱਸੇ ਮਾਤਮ ਹੀ ਢੇਰ ਪਏ ਹੁੰਦੇ, ਜ਼ਿੰਦਗੀ ਦਰਾਜ਼ ਹੋਣੇ। ਰੋਵਣ ਲੋਕੋਂ, ਵਾਰੋ ਵਾਰ ਪਰਦਾਦਾਰਾਂ ਸਰ ਝੋਲੀਏ ਪਾਇਆ, ਇਵੇਂ ਸਰ ਚਾਇਆ ਬਾਈ ਜਾਨ ਜਿਵੇਂ ਕੁਰਾਨ ਚਾਹੁੰਦੇ ਨੇ। ਇਬਰਤ ਦਾ ਕੁੱਠਾ ਮਜ਼ਲੂਮ, ਰੋਵਣ ਵਾਲੇ ਅਜ਼ਾਦਾਰਾਂ ਕੱਟੀਆਂ ਹੋਈਆਂ ਰੱਗਾਂ 'ਤੇ ਭੇਣੀ ਬੋਸੇ ਦੇ ਕੇ ਆਦੀਆਂ, ਭੇਣੀ ਸ਼ਾਮ 'ਚ ਆ ਕੇ ਥੱਕ ਪਈਆਂ ਨੇ, ਤੇਰੀ ਮੌਤ ਮੁਕਾ ਗਈ ਹੈ। ਇੱਕ ਭੈਣ ਜੈ ਇਸਤਕਲਾਲ ਦੀ ਕਮਰ ਵਧੀ। ਬੀਬੀ ਆਦੀ ਸਜਾਦ ਦਾ ਪਾਕ ਬਾਬਾ ਘਬਰਾ ਨਹੀਂ, ਇਹ ਇੱਕ ਸ਼ਾਮ, ਇਹ ਸ਼ਾਮ ਆਈ ਜਿਹੜੀ ਨਾਨੇ ਤੂੰ ਫਤਹ ਨਹੀਂ ਹੋਈ।
जो मैं फतह कर बैठी हाँ। बीबी आदि कोई बई हो भी तो भेण हाजिर है। बीबी आदि तेरा मेरा वादा है, ही वादा पूरा हो गया। रोवा ना ले लो, वारो वार पर्दार मिलते है, मिलते है जवानी माने। आखिरी वार मासूमा सहन की वारी आई। आजादा रहो एक लफ्ज आखा साढ़े इलाके दे दा के रन भाई जान बाबा जुल्फा या से सिर ने दे बाप को मालिक बाप दे लाके मुशफा कि भाई ने उना दे ला। आलिया हुसैन हर बीबी को हौसला देंदी आई। भाई होनी पढ़ दिन सारे जाकिर बज़्म जितनी है सारे पढ़ दिन ते आलिया हुसैन को कहीं हौसला दिता है। बोलो साढ़े इलाके दे जाकिरन सैयदन बाबा जुल्फकार हैदर शाह साढ़े इलाके दे जाकिरन ओ पढ़ते होने आलिया हुसैन को हौसला सैन मसूमा लेने शाम का नूर महल आई ते बीबी मिट्टी ते बह के मजलूम भिरा दा नां लिखे है ना ना जुबानी तो चाक रोवन ने ना मिट्टी ते बह के लिखे ना ते बीबी पाक फुफी दे कोला बांधी आई निके निके हथ बन के आदि जे मैडी पारत बाबा तै को डे गया तो तेरी पारत ही बाबा मैं को डे गया। आखा है जे ए मेरे नाल बहु भेण प्यार करें एक पल नहीं भी विसदी जित मेरी ज्यादा मोह जावे ना उत वत मैं हुसैन बन के तै राम उन्हां दे लफ्ज हैं भाई रिजवान वह पढ़ते आने। बीबी आके ना हुण सर चाहो फुफी मैडो देखो तो को भिरा याद आंदा ना निमाणिया निगही देख के आदि कोई एक लहजा याद आंदा है लम्हा लम्हा याद आंदा है। रोवन छोटिया धियां होवन ना तो प्यू दी नकल करें दी बोलन दियाँ समण दियाँ उठन दियाँ प्यू दे सीने ते समदी आई ना जंगा लियो मेरा लफ सुना है प्यू दे सीने ते समदी आई। माँ दे गल च बही पा के दिए फुफी अम्मा अगर आखे तो मैं उवें टुरा जिमें बाबा टुरदा है वत बाबे वांग टुरिया वत करीमे करबला वांग लहजा तब्दील च कर रहा वत बाबे वांग बोलिया जिदा ज्यादी शिद्दत होवे है ना भेरा दे रोवन दी वत बीबी आदि तुसा सारिया बहो मैं बाबे दा जाकिर बनना। बीबी आदि बुबी अम्मा तुसा सत्तर कदम ते आवे तुसा सिर्फ जरबां डिठियन बीबी आदि मैं त्रै कदमा ते खड़ी रही। ए है बीबी दा हौसला। आलिया हुसैन डिठे मासूमा दी मिट्टी ते समदी वेंदी है सजाद बाबे दा सर मेरे सीने ते रख जा बेगौरी ना करे खुदा वास्ते हुक्म होए ते मैं हुक्म दी तामील कर रहा सर सीने ते आए तस्से लब्बा ना लब लेने बाबा बाबा मैं को पानी मिले है बाबा मैं बाद च पीता है पहले तेरी तस याद कीती है बाबा मैं रज के पानी नहीं पीता बाबा ठंडा नहीं मैं गर्म पानी पीता बाबा तेरा सजदा मैं को नहीं भूलिया ए हुण वहन शुरू हो गए बाबा बाबा तेरा जीन तू लहना मैं को नहीं भूलिया बाबा एक दफा मेरे दिखाए सारे बीबी आदि बाबा इना अखा कोल पुछ बाबा मेरी दीद ता मुकिए जे मैं एक लाजा अख लई होवे ता बाबा तेरे बाद मैं अखी जो बंद करें दी हम किढ़ों मैं कु चाचे दे बाजू नजर दे किढ़ों मैं कु चन अली अकबर द सीना नजर दाई तुस तैयार हो गए तो इतने मैं वैन अखा चा रोवन आले आजादा रो मैं सदके तीवा आखिरी वैन जरा हर वेले तुस सुनते रहते हो एदा दुख वैन आई ना मजलूम करबला को अपने तस्से लब मुतहर्रिक करके है करनी पै गई तू है न करे तेरा मुकद्दर है रो के आदिए बाबा ओ मेरा जख्मी बाबा दसेंदा ना है चार घंटों के बाद मेरी माँ बतूल ज़ईफ थी के वली आदिए बाबा देख एक बार अखा खोल मैं करबला चुटुरियाँ जडां दी शाम आईयां मेरी कमर छोक गई बाबा सर दीवाल सफेद हो गए बस इो आखिरी वैन आई बाबा रजीला दियाँ धियाँ दरजात बुलंद बाबा साबिर हुसैन शाह दे ए उन्हां दे लफ्ज़ न बाबा रजीला दियाँ धियाँ नरम बिस्तर ते समदियाँ बाबा इट्टां दे सराणे बना के समदियाँ नींदर नहीं आंदी रोवण वाले लोगों इो आखिरी वैन आई बाबा शाम दी गर्मी खा गई मैं को अपने वतन ते घिर चुल ई वैन दे बाद दिखाए मैडो है तो तेरे वास्ते छे है दे नाल इबादत है
ਈ ਵਹਿਣ ਦੇ ਨਾਲ ਮੁੱਠੀ ਬੰਦ ਅਤੇ ਅੱਖੀਂ ਖੁੱਲੀਆਂ ਰਹਿ ਗਈਆਂ। ਰੋਵਣ ਵਾਲੇ ਆਜ਼ਾਦਾ ਰਹੋ, ਤੁਸੀਂ ਜਿਵੇਂ ਚੁੱਪ ਕਰ ਗਏ ਹੋ ਨਾ, ਪਾਕ ਪਰਦਾਦਾਰ ਅਚਾਨਕ ਚੁੱਪ ਕੀਤੀ ਹੈ, ਸੈਣ ਫਿਜ਼ਾ ਅੱਗਾਂ ਵਧਦੀ ਹੈ, ਨਬਸ ਦੇ ਹੱਥ ਲਾਏ ਕਾਲੂ ਇੰਨਾ ਲੀਲਾ ਹੇ ਵਾਈ ਇੰਨਾ ਇਲਾ। ਤੁਸੀਂ ਜਵਾਨਾ ਮਾਤਮ ਕੀਤਾ ਹੈ, ਮੌਲਾ ਸਜਾ ਦੇ ਰਤ ਵਧੀਏ, ਹੁਣ ਤਾਜ਼ਾ ਨਮਾਜ਼ ਪੜ੍ਹ ਕੇ ਆਏ ਬੈਠੋ, ਆਜ਼ਾਦਾਰਾਂ ਰਤ ਵਧੀਏ, ਭੈਣ ਦੀਆਂ ਅੱਖਾਂ ਬੰਦ ਕੀਤੀਆਂ ਨੇ। ਬਜ਼ੁਰਗ ਜ਼ਾਕਿਰ ਵੈਣ ਪੜ੍ਹਦੇ ਨੇ, ਪੜ੍ਹਨ ਚਾ ਬਾਬਾ ਓ ਆਜ਼ਾਨ ਦੇ ਬਾਦ ਨਮਾਜ਼ੀ ਸਯਦ ਕੀਤਾ ਸ਼ਾਮ ਚ ਇੱਕ ਐਲਾਨ। ਵਾਹ ਭਾਈ ਵਾਹ। ਆਜ਼ਾਨ ਦੇ ਬਾਦ ਨਮਾਜ਼ੀ ਸਯਦ ਕੀਤਾ ਸ਼ਾਮ ਚ ਇੱਕ ਜ਼ਿੰਦਗੀ ਦਾ ਰਾਜ਼ ਹੋਣੇ ਸਈਆ ਦਾ ਮੇਰੀ ਚੌਂ ਸਾਲਾਂ ਦੀ ਭੈਣ ਈ ਲੋਗੋ ਜਿਹੜੀ ਟੁਰ ਗਈ ਹੈ ਵਿੱਚ ਹੁਸੈਨ ਬਾਦਸ਼ਾਹ ਰਾਜ਼ੀ ਹੋਵੇ। ਇਹਦਾ ਬੈਠਾ ਕੌਣ ਕੌਣ ਮੇਰੀ ਧੀ ਦਾ ਮਾਤਮ ਕਰੇਂਦਾ ਪੈ। ਮੇਰੀ ਚੌਂ ਸਾਲਾਂ ਦੀ ਭੈਣ ਈ ਲੋਗੋ ਜਿਹੜੀ ਟੁਰ ਗਈ ਹੈ ਵਿੱਚ ਵਿੱਚ ਜ਼ਿੰਦਾ ਨੇ। ਜਿਹੜੇ ਜਵਾਨ ਰੋਂਦੇ ਬੈਠੇ ਹੋ ਸਈਆ ਦਾਦਾ ਇਹਦਾ ਕੋਈ ਨਹੀਂ ਮਈਆ ਤੇ ਚਮਾਵਣ ਵਾਲਾ ਤੁਹਾਡੇ ਸ਼ਹਿਰ ਜਹਾਂ ਮਹਿਮਾਨ ਕੋਈ ਆਣ ਸ਼ਰੀ ਜਨਾਜ਼ਾ ਹੋਵੇ ਮੇਰਾ ਠੀਕ ਹੀ ਹੈ ਬਹੁ ਜਵਾਨੀਆਂ ਮਾਣੇ ਜਵਾਨੀਆਂ ਮਜਾ ਲੈ ਬਾਬਾ ਮਜਾ ਲੈ ਬਾਬਾ। ਇਹਦਾ ਕੋਈ ਨਹੀਂ ਮਈਆ ਤੋ ਚਮਾਵਣ ਵਾਲਾ ਤੁਹਾਡੇ ਸ਼ਹਿਰ ਜਹਾਂ ਮਹਿਮਾਨ ਰਮਣ ਵਾਲੇ ਆਜ਼ਾਦਾਰੋ। ਜਿਹੜੇ ਜਵਾਨ ਮਾਤਮ ਬੈਠ ਕਰੇਂਦੇ ਹੋ ਚੌਵੀਆਂ ਸਾਲਾਂ ਦਾ ਜ਼ਈਬ ਟੁਰਨ ਲੱਗਿਆ ਏ ਭੈਣ ਦਾ ਜਨਾਜ਼ਾ ਚਾ ਕੇ ਦਾਮਨ ਕੁਛ ਕੀ ਆਈਏ ਬਈ ਜਾਨ ਮੁੜ ਕੇ ਡਿੱਟਾ ਏ ਧੁੱਪਾਂ ਤੇ ਬਾਣ ਵਾਲੀ ਮਾਰੋ ਦੀ ਘੜੀ ਏ ਰੋ ਗਿਆ ਦੇ ਅੰਮਾ ਕੋਈ ਹਸਰਤ ਰਹਿ ਗਈ ਏ ਪੁੱਤਰ ਦੀ ਨਾਰੀ ਚੁੰਮ ਗਿਆ ਦੀ ਬੈਠੀ ਏ ਇੱਕ ਲਹਜ਼ਾ ਠਾਏ ਰੱਬੀ ਮਾਰ ਮਲਾਈਆ ਮਿਲਣਾ ਤਬੜੀ ਸੋਹਣਾ ਲੱਗਦਾ ਏ ਮਾਤਮੀਆ ਕੋ ਮਾਤਮ ਛੋਲੀ ਛੰਡੇ ਕੇ ਆਦੀ ਖੜੀ ਹੈ ਮੈਡਮ ਮੋਕ ਕੀ ਹੈ ਰਿਸ਼ਤਾ ਓਲਾ ਦੁਬਲਾ ਮੈਂ ਕੁੰਧੀ ਦਾ ਮੋਹ ਹੱਥ ਬੁਲੰਦ ਰੱਖਾ ਹੈ ਮਾਤਮ ਵਾਲੇ ਰੋ ਰੋ ਕੇ ਆਦੀ ਬੈਠੀ ਇੱਕੋ ਜਿਹੀ ਹਿੱਸਾ ਪਗਦਾ ਘਿਣ ਕੇ ਬਚੜਾ ਇਹਦੇ ਕੰਨ ਦੇ ਜ਼ਖਮ ਮੁਲੋ ਕਈ ਵਾਂ ਮੈਂ ਕਹੇ ਮਸਤੂਰ ਰੁੱਤੋ ਮੰਗਦੀਆਂ ਚਾਦਰ ਮੇਰੇ ਸਾਹਮਣੇ ਕਫਾ ਜਿਹੜੇ ਪੈਰ ਖੜਕੇ ਮਾਤਮ ਪੈ ਕਰਦੇ ਹੋ ਹੁਣ ਜਵਾਨਾਂ ਦੇ ਹੱਥ ਮਾਤਮ ਵਾਲੇ ਬੁਲੰਦ ਰੇਖਾ ਤੁਹਾਡਾ ਰਾਤਰੋ ਵਾਲਾ ਇਮਾਮ ਵਾਪਸ ਵੱਲਾ ਹੈ ਪਰਦਾਦਾਰਾਂ ਦੇ ਦਰਮਿਆਨ ਭੈਣ ਕੋ ਸਮਾਇਆ ਝੁਕ ਜੁਲਾ ਤੁਹਾਡਾ ਇਮਾਮ ਜਿਵੇਂ ਝੁਕਦਾ ਹੈ ਉਵੇਂ ਰਾਤ ਵਧਦੀ ਆਈਏ ਤਾਂ ਤਾਂ ਪਿਆ ਦਾ ਚੁੰਮ ਹੱਥ ਮਲੂਟੇ ਆਇਓ ਭੈਣ ਦੁਖੀ ਦੇ ਬੈਠਾ ਬੰਦ ਰਜ਼ਾ ਰਜ਼ਾ ਦੇ ਖੋਲੇ ਰੱਖ ਮੂੰਹ ਮਾਸੂਮ ਦੇ ਮੂੰਹ ਦੇ ਆ ਬੇਦ ਬੈਠਾ ਯਾਦ ਆਏ ਹੌਲੇ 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 ਸਈਆ ਦਾਦਾ ਨਾ ਪਿਓ ਕੂੰ ਸ਼ਾ ਮੰਦੇ ਹਾਲ ਜਵੇ ਰੱਖੇ ਵੀਰ ਗਰੀਬ ਮਾਤਮ ਕਰਕੇ ਆਦਾ ਬੈਠਾ ਇੱਕ ਚੋਲੇ ਵਿੱਚ ਪੀਆ ਤਫਾਨ ਕਰੇ ਨਾ ਨੀਵੀ ਕਫਨ ਸਜਾ ਥੋੜਾ ਖੋਲ ਯਾਰ ਸਾਹ ਨਹੀਂ ਛਿਕੇ ਜਿਹੜੇ ਵਹਿਣ ਦਾ ਹੁਕਮੇ
जवाना भेण दा मैया जाए मुसाफरा ने कब्रिस्तान आए तू चुप कर गया है जैयादा दे बाकर लाल कबर च तू लहना है या मैं लहवा इरादा किता है तेरे पंजवे आका जो मैं कबर च लावा ते फुफी दा मैया दे गिना ऐ जवाना तू जख्मी हाथ में रहना आवन मैं अकबर हाय हाय वतवाजे आवन मैं कासमा वतवाजे आवन मैं हुसैना इरादा किता सी भेण दा मैया दे फिरा दे हत्था दे रखा मासूम हुसैन दा मैया हल गए बीबिया दे सजाद करबला ले कोल पुछ सारे जाए ओ मेरा चाचा गाजी नहीं सैयदा ने आया तखना गुल शर्म जो आदी पढ़ा चवैन ज्यादा थे सारे हलके ते मातमी बैठे हो क्यों आखा जेड़े हलके ते मातमी हो सारे हलके खड़ के मातम करना ले अल्लाह गवाए भेण को दफना के जदा जिंदा आया है मेरा इमाम मुक गया आई कई वेले सजे लुड़दा है कई वेले खबे लुड़दा है तू इट्टा को चाह के हाथ नाल लई खड़ा है धुप्पा ते बाण आली मां तलिया टेक के उठी है रो के आदे सजाद आखे ते अमड़ी गल करे आदे अम्मा केड़ी रो रो के आदी बैठी है जिंदान दा खाली है वता कै को गुलेदा है सोने लगते हैं मैं सोने लगते हैं ओ जिंदाल ता खाली है बता कै को गुलेदा है इन्ना पत्थर को क्यों वलवल खड़ा पोसे देदा है गरीब दे इत्था सर रख समदी हाई मातम सरो ना मातम करो ना इतना सर रख समधी है मेरा दिल हेने दे है इने सम्मान वाले तकिए बाबे गोड़ी खेले जज़ाकअल्लाह बहुत ही मंजूर थे मकबूल मजलिस आज़ा